ਹੈਲੋ, ਆਪ ਸਭ ਦਾ ਸਵਾਗਤ ਹੈ ਸਾਡੇ YouTube ਚੈਨਲ ਕੰਗਸਟੇਟਸ 'ਤੇ। ਜੇਕਰ ਤੁਸੀਂ ਵੀ ਇੱਦਾਂ ਦੇ ਇਫੈਕਟ ਵਾਲਾ ਸਟੇਟਸ ਬਣਾਉਣਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਨੂੰ ਪੂਰਾ ਦੇਖ ਲਿਓ। ਅਤੇ ਇੱਦਾਂ ਦਾ ਲੇਅਰ ਤੁਸੀਂ ਰੈੱਡ ਸਕਰੀਨ 'ਚ ਕਿੱਦਾਂ ਵੀਡੀਓ 'ਤੇ ਲਗਾਉਣਾ ਹੈ ਉਹ ਵੀ ਅਸੀਂ ਤੁਹਾਨੂੰ ਇਹ ਦੱਸਾਂਗੇ। ਬਿਲਕੁਲ ਇਹ ਸਹੀ ਤਰ੍ਹਾਂ ਮੈਂ ਲੇਅਰ ਹੀ ਲਗਾਏ ਆ। ਸਭ ਤੋਂ ਪਹਿਲਾਂ ਤੁਸੀਂ ਆਪਣਾ ਕਾਈਨਮਾਸਟਰ ਓਪਨ ਕਰ ਲੈਣਾ ਅਤੇ 1.1 ਵਾਲਾ ਸਾਈਜ਼ ਲੈ ਲੈਣਾ। ਉਹ ਲੈਣ ਤੋਂ ਬਾਅਦ ਤੁਸੀਂ ਆਪਣੀ ਫੋਟੋ ਲੈ ਲੈਣੀ ਹੈ ਜਿਹੜੀ ਵੀਡੀਓ 'ਤੇ ਲਗਾਉਣੀ ਹੈ। ਫਿਰ ਤੁਸੀਂ ਉਸ ਤੋਂ ਬਾਅਦ ਵੀਡੀਓ ਦੇ ਸਾਈਜ਼ ਦੀ ਕਰਕੇ ਆਪਣਾ ਇਫੈਕਟ ਲੈ ਲੈਣਾ ਬਲੈਕ ਸਕਰੀਨ ਦਾ, ਜਿਹੜਾ ਤੁਸੀਂ ਵੀਡੀਓ ਦੇਖਿਆ ਸੀ ਇਹਨੂੰ ਇੱਦਾਂ ਕਰਕੇ ਪੂਰਾ ਕਰ ਦਿਓ। ਉਸ ਤੋਂ ਬਾਅਦ ਤੁਸੀਂ ਥੱਲੇ ਜਾ ਕੇ ਇਹ ਇੱਥੇ ਕਰ ਦੇਣਾ। ਇੱਥੇ ਓਕੇ ਕਰਨ ਤੋਂ ਬਾਅਦ ਤੁਹਾਡਾ ਸਹੀ ਤਰ੍ਹਾਂ ਲੱਗ ਜੂਗਾ। ਉਸ ਤੋਂ ਬਾਅਦ ਤੁਸੀਂ ਫੋਟੋ 'ਤੇ ਕਲਿੱਕ ਕਰਨਾ। ਇਹ ਵਾਲਾ ਜਿਹੜਾ ਪਹਿਲਾ ਹੈ ਨਾ, ਇਹਨੂੰ ਤੁਸੀਂ -40 'ਤੇ ਕਰ ਦੇਣਾ। -40 'ਤੇ ਸੈੱਟ ਕਰ ਦਿਓ ਇਹਨੂੰ। ਜਦੋਂ 40 'ਤੇ ਤੁਹਾਡਾ ਹੋ ਜੂਗਾ ਇਹ ਸਹੀ ਤਰ੍ਹਾਂ ਹੋ ਜੂਗਾ, ਕਿਉਂਕਿ ਥੋੜ੍ਹਾ ਬਲੈਕ ਹੋ ਜੂਗਾ ਤੁਹਾਡੀ ਵੀਡੀਓ। ਬਲੈਕ ਹੋਣ ਤੋਂ ਬਾਅਦ ਇਹ ਸਹੀ ਤਰ੍ਹਾਂ ਤੁਹਾਡਾ ਲੱਗ ਜੂਗਾ। ਇੱਦਾਂ ਤੁਸੀਂ ਚਲਾ ਕੇ ਦੇਖ ਲਓ ਫਿਰ ਆਪਣੀ ਵੀਡੀਓ ਨੂੰ, ਅਤੇ ਵੀਡੀਓ 'ਤੇ ਸਹੀ ਤਰ੍ਹਾਂ ਲੱਗ ਗਿਆ ਹੋਊਗਾ। ਅਤੇ ਉਸ ਤੋਂ ਬਾਅਦ ਤੁਸੀਂ ਇਹਦਾ ਮਿਊਜ਼ਿਕ ਔਫ ਕਰ ਦੇਣਾ। ਮਿਊਜ਼ਿਕ ਔਫ ਕਰਨ ਤੋਂ ਬਾਅਦ ਤੁਸੀਂ ਰੈੱਡ ਸਕਰੀਨ ਸਟੇਟਸ ਲੈ ਲੈਣਾ। ਰੈੱਡ ਸਕਰੀਨ ਸਟੇਟਸ ਨੂੰ ਕਿੱਦਾਂ ਲਾਉਣਾ ਤੁਸੀਂ ਸਹੀ ਤਰ੍ਹਾਂ ਉਹ ਦੱਸਾਂਗੇ। ਉਸ ਤੋਂ ਬਾਅਦ ਤੁਸੀਂ ਆਪਣੀ ਕਰੋਮਾ ਕੀ ਔਨ ਕਰ ਦੇਣੀ। ਕਰੋਮਾ ਕੀ 'ਤੇ ਜਿੱਥੇ 50 ਆ ਰਿਹਾ ਉਹਨੂੰ ਤੁਸੀਂ ਬਿਲਕੁਲ ਘਟਾ ਦੇਣਾ। ਇਹਨੂੰ ਤੁਸੀਂ 0 'ਤੇ ਕਰ ਦੇਣਾ। 0 'ਤੇ ਕਰਨ ਤੋਂ ਬਾਅਦ ਓਕੇ ਕਰ ਦਿਓ। ਫਿਰ ਤੁਸੀਂ ਥੋੜ੍ਹਾ ਥੱਲੇ ਜਾਣਾ। ਇੱਥੇ ਜਾਣ ਤੋਂ ਬਾਅਦ ਆ ਜਿਹੜਾ ਦੂਜੇ ਨੰਬਰ 'ਤੇ ਆ ਰਿਹਾ ਇਹਨੂੰ ਤੁਸੀਂ 12 'ਤੇ ਕਰ ਦੇਣਾ। 12 'ਤੇ ਕਰਨ ਤੋਂ ਬਾਅਦ ਇਹ ਤੁਹਾਡਾ ਸਹੀ ਤਰ੍ਹਾਂ ਲੱਗ ਜੂਗਾ। ਦੇਖ ਲਿਓ ਤੁਹਾਡਾ ਜਿੱਥੇ ਸਹੀ ਤਰ੍ਹਾਂ ਲੱਗੂਗਾ। ਮੈਂ 12 'ਤੇ ਕਰਤਾ, 12 'ਤੇ ਸਹੀ ਤਰ੍ਹਾਂ ਲੱਗ ਗਿਆ। ਇਹ ਦੇਖ ਲਿਓ। ਹੁਣ ਤੁਸੀਂ ਆਪਣੀ ਵੀਡੀਓ ਚਲਾ ਕੇ ਦੇਖ ਲੈਣੀ ਹੈ, ਬਿਲਕੁਲ ਸਹੀ ਤਰ੍ਹਾਂ ਲੱਗ ਗਿਆ। ਇਹਦੀ ਟਾਈਮਿੰਗ ਵੀਡੀਓ ਦੇ ਹਿਸਾਬ ਨਾਲ ਕਰ ਦਿਓ। ਇਹ ਰੈੱਡ ਸਕਰੀਨ ਸਟੇਟਸ ਵੀ ਤੁਹਾਨੂੰ ਵੀਡੀਓ ਥੱਲੇ ਮਿਲ ਜੂਗਾ। ਇਹਦਾ ਲਿੰਕ ਵੀ ਵੀਡੀਓ ਥੱਲੇ ਹੈਗਾ। ਉਸ ਤੋਂ ਬਾਅਦ ਤੁਸੀਂ ਆਪਣੀ ਵੀਡੀਓ ਚਲਾ ਕੇ ਦੇਖ ਲਿਓ, ਸਹੀ ਤਰ੍ਹਾਂ ਲੱਗ ਗਈ ਹੋਊਗੀ। ਉਸ ਤੋਂ ਬਾਅਦ ਤੁਸੀਂ ਆਪਣਾ ਵੀਡੀਓ ਦਾ ਲੋਗੋ ਲੈ ਲੈਣਾ। ਮੈਂ ਲੈ ਲਿਆ ਆਪਣਾ ਲੋਗੋ। ਆਪਣਾ ਲੋਗੋ ਲੈਣ ਤੋਂ ਬਾਅਦ ਉਹਨੂੰ ਤੁਸੀਂ ਥੋੜ੍ਹਾ ਛੋਟਾ ਟਾਈਮਿੰਗ ਦੇ ਹਿਸਾਬ ਨਾਲ ਕਰ ਦਿਓ ਵੀਡੀਓ ਦੀ। ਇਹਨੂੰ ਥੋੜ੍ਹਾ ਜਿਹਾ ਛੋਟਾ ਕਰਕੇ ਇੱਥੇ ਸੈੱਟ ਕਰ ਦਿਓ। ਇੱਥੇ ਸੈੱਟ ਕਰਨ ਤੋਂ ਬਾਅਦ ਤੁਸੀਂ ਇੱਥੇ ਪੈਨਸਲ ਆ ਰਹੀ ਹੈ ਇਹ ਲੈ ਲੈਣੀ ਹੈ। ਇਹਦੇ ਉੱਤੇ ਤੁਸੀਂ ਇੱਕ ਨਿਸ਼ਾਨ ਲਗਾ ਦਿਓ ਇੱਦਾਂ ਵਾਈਟ ਲਗਾਉਣ ਤੋਂ ਬਾਅਦ ਇਹਦੀ ਟਾਈਮਿੰਗ ਵੀ ਪੂਰੀ ਕਰ ਦਿਓ। ਇੱਧਰ ਸਾਈਡ 'ਤੇ 3 ਡੋਟ ਆ ਰਹੇ ਆ, ਉੱਤੇ ਤੁਸੀਂ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਸੀਂ 5ਵੇਂ ਨੰਬਰ 'ਤੇ ਓਕੇ ਕਰ ਦੇਣਾ। ਇੱਦਾਂ ਤੁਹਾਡਾ ਸਹੀ ਤਰ੍ਹਾਂ ਲੱਗ ਜੂਗਾ। ਉਸ ਤੋਂ ਬਾਅਦ ਤੁਸੀਂ ਇਹਨੂੰ ਥੋੜ੍ਹਾ ਜਿਹਾ ਸੈੱਟ ਕਰ ਲਿਓ, ਥੋੜ੍ਹਾ ਛੋਟਾ ਕਰਕੇ ਇਹਨੂੰ ਸਹੀ ਤਰ੍ਹਾਂ ਲਗਾ। ਫਿਰ ਇੱਧਰੋਂ ਇਫੈਕਟ ਲੈ ਲਿਓ ਤੁਸੀਂ। ਇੱਦਾਂ ਤੁਹਾਡਾ ਸਟੇਟਸ ਪੂਰਾ ਤਿਆਰ ਹੋ ਜੂਗਾ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਅੱਗੇ ਦੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਅਤੇ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ।